ਸਤਿ ਸ੍ਰੀ ਅਕਾਲ। ਐਨਵਾਇਰਮੈਂਟਲ ਕੰਸਰਨਸ ਇਨ ਸਿੱਖੀਜ਼ਮ ਦੇ ਵਿੱਚ ਅੱਜ ਅਸੀਂ ਕਰਾਂਗੇ ਡੀਪ ਇਕੋਲੋਜੀ। ਸਿੱਖ ਧਰਮ ਜੀਵਨ ਦੇ ਹੋਲਿਸਟਿਕ ਪੁਆਇੰਟ ਆਫ ਵਿਊ 'ਤੇ ਜ਼ੋਰ ਦਿੰਦਾ ਹੈ। ਉਸ ਦੇ ਅਨੁਸਾਰ ਜੀਵਨ ਦੀਆਂ ਅਲੱਗ-ਅਲੱਗ ਪ੍ਰਣਾਲੀਆਂ ਜਾਂ ਬ੍ਰਹਿਮੰਡ ਦੀਆਂ ਅਲੱਗ-ਅਲੱਗ ਪ੍ਰਣਾਲੀਆਂ ਜੋ ਆਪਸ ਦੇ ਵਿੱਚ ਸਹਿਯੋਗ ਨਾਲ ਕੰਮ ਕਰਦੀਆਂ ਨੇ, ਜੋ ਇਸ ਦਾ ਬਾਹਰੀ ਰਿਲੇਸ਼ਨ ਦਿਖਾਈ ਦਿੰਦਾ ਹੈ, ਇਸ ਦੇ ਪਿੱਛੇ ਵੀ ਇੱਕ ਇਨਹੈਰੈਂਟ ਉਦੇਸ਼ ਛੁਪਿਆ ਹੋਇਆ। ਕਹਿੰਦਾ ਭਾਵ ਹੈ ਕਿ ਇਹ ਸਾਰੀਆਂ ਪ੍ਰਣਾਲੀਆਂ ਜੋ ਸਾਨੂੰ ਦਿਖਾਈ ਦਿੰਦੀਆਂ ਨੇ, ਜੋ ਇਹਨਾਂ ਦਾ ਦਿਖਾਈ ਦੇਣ ਵਾਲਾ ਰਿਲੇਸ਼ਨ ਹੈ, ਇਸ ਦੇ ਪਿੱਛੇ ਇੱਕ ਉਦੇਸ਼ ਛੁਪਿਆ ਹੋਇਆ ਹੈ। ਇਹ ਸਾਰੀਆਂ ਪ੍ਰਣਾਲੀਆਂ ਦੇ ਵਿੱਚ ਏਕਾ ਹੈ। ਇਹ ਸਾਰੀਆਂ ਪ੍ਰਣਾਲੀਆਂ ਇੱਕੋ ਹੀ ਏਕੇ ਦੇ ਸੂਤ ਦੇ ਵਿੱਚ ਪਰੋਈਆਂ ਹੋਈਆਂ ਨੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਏਕੇ ਸੂਤ ਪਰੋਏ ਮਣੀਏ। ਜੋ ਇੱਕ ਪ੍ਰਣਾਲੀ ਦੇ ਵਿੱਚ ਹੈ ਉਹੀ ਸਾਰੇ ਬ੍ਰਹਿਮੰਡ ਦੇ ਵਿੱਚ ਵਰਤ ਰਿਹਾ ਹੈ। ਜੋ ਬ੍ਰਹਿਮੰਡੇ ਸੋਈ ਪਿੰਡੇ। ਅਸਲ 'ਚ ਇਹ ਸਾਰੀਆਂ ਪ੍ਰਣਾਲੀਆਂ ਇੱਕੋ ਹੀ ਏਕੇ ਦੇ ਸਰਗੁਣ ਸਰੂਪ ਨੇ। ਸੋ ਇਹ ਹੋਲਿਸਟਿਕ ਪੁਆਇੰਟ ਆਫ ਵਿਊ ਆ। ਗੁਰੂ ਸਾਹਿਬ ਦੇ ਅਨੁਸਾਰ ਮਨੁੱਖ ਦੇ ਜੀਵਨ ਦੇ ਬਾਹਰ ਦਾ ਵਾਤਾਵਰਨ ਉਸ ਦੇ ਅੰਦਰਲੇ ਅਧਿਆਤਮਕ ਜੀਵਨ ਨੂੰ ਪ੍ਰਭਾਵਿਤ ਕਰਦਾ ਆ ਅਤੇ ਉਸ ਦਾ ਅਧਿਆਤਮਕ ਜੀਵਨ ਉਸ ਦੇ ਬਾਹਰਲੇ ਵਾਤਾਵਰਨ ਨੂੰ ਪ੍ਰਭਾਵਿਤ ਕਰਦਾ ਹੈ। ਇਹ ਫਲਸਫਾ ਗੁਰੂ ਸਾਹਿਬ ਨੇ ਸਾਨੂੰ 15ਵੀਂ ਸਦੀ ਦੇ ਵਿੱਚ ਦੇ ਦਿੱਤਾ ਸੀ। ਹੁਣ ਅਸੀਂ ਡੀਪ ਇਕੋਲੋਜੀ ਦਾ ਜਿਹੜਾ ਅਜੋਕਾ ਕੌਨਸੈਪਟ ਹੈ ਉਹਦੇ ਬਾਰੇ ਵਿੱਚ ਵੀ ਗੱਲ ਕਰ ਲਈਏ, ਕਿਉਂਕਿ ਡੀਪ ਇਕੋਲੋਜੀ ਸ਼ਬਦ ਵੀ ਗੁਰਬਾਣੀ ਦੇ ਵਿੱਚ ਇਹ ਟਰਮ ਨਹੀਂ ਵਰਤੀ ਗਈ ਕਿਤੇ। ਡੀਪ ਇਕੋਲੋਜੀ ਇਹ ਇਕੋਲੋਜੀ ਤੋਂ ਅੱਗੇ ਦਾ ਸਟੈਪ ਹੈ। ਇਕੋਲੋਜੀ ਦੇ ਅਨੁਸਾਰ ਸਾਰੇ ਬ੍ਰਹਿਮੰਡ ਦੀਆਂ ਇਕਾਈਆਂ ਆਪਸੀ ਸਹਿਹੋਂਦ ਬਣਾਈ ਰੱਖਣ ਲਈ ਮਿਲ ਕੇ ਕੰਮ ਕਰਦੀਆਂ ਨੇ। ਸੋ ਇਸ ਫਲਸਫੇ ਦਾ ਜਿਹੜਾ ਸ਼ੁਰੂਆਤ ਸੀ ਬਾਇਓਲੋਜੀ ਦੇ ਵਿੱਚ ਹੋਈ, ਬਾਅਦ ਦੇ ਵਿੱਚ ਇਹਨੂੰ ਜਨਰਲ ਫਿਲਾਸਫੀ ਆਫ ਹਿਊਮਨ ਲਾਈਫ ਦੇ ਉੱਤੇ ਲਾਗੂ ਕਰ ਦਿੱਤਾ ਗਿਆ। ਤਾਂ ਫਿਰ ਅਰਨੈਸ ਅਤੇ ਉਹਦੇ ਇੱਕ ਫ੍ਰੈਂਚ ਦੋਸਤ ਫਲਿਕਸ ਨੇ ਇਸ ਦੇ ਲਈ ਇੱਕ ਟਰਮ ਕੋਇਨ ਕੀਤੀ, ਇੱਕ ਸ਼ਬਦ ਘੜਿਆ, ਇਕੋਸੋਫੀ, ਮਤਲਬ ਇਕੋਲੋਜੀ ਅਤੇ ਫਿਲਾਸਫੀ, ਇਕੋਲੋਜੀ ਵਾਲੀ ਫਿਲਾਸਫੀ। ਸੋ ਅਰਨੈਸ ਨੂੰ ਡੀਪ ਇਕੋਲੋਜੀ ਦਾ ਫਾਦਰ ਕਿਹਾ ਜਾਂਦਾ ਹੈ। ਅਰਨੈਸ ਦੇ ਅਨੁਸਾਰ ਇਹ ਜਿਹੜੀਆਂ ਸਾਰੀਆਂ ਪ੍ਰਣਾਲੀਆਂ ਨੇ ਇਹ ਆਪਸ ਦੇ ਵਿੱਚ ਕਿਸੇ ਡੂੰਘੇ ਰਿਸ਼ਤੇ ਦੇ ਵਿੱਚ ਪਰੋਈਆਂ ਹੋਈਆਂ ਨੇ। ਉਸ ਦੇ ਅਨੁਸਾਰ ਇਹ ਸਾਰੀਆਂ ਬ੍ਰਹਿਮੰਡ ਦੀਆਂ ਪ੍ਰਣਾਲੀਆਂ, ਖਾਸ ਕਰਕੇ ਜੀਵ ਜੰਤੂਆਂ ਦੀਆਂ ਪ੍ਰਣਾਲੀਆਂ, ਇਹ ਉਨੀਆਂ ਹੀ ਮਹੱਤਵਪੂਰਨ ਨੇ ਜਿੰਨਾ ਕਿ ਮਨੁੱਖ। ਸੋ ਇਹਨਾਂ ਸਾਰੀਆਂ ਪ੍ਰਣਾਲੀਆਂ ਨੂੰ ਬਹੁਤ ਹੀ ਰਿਸਪੈਕਟ ਨਾਲ ਦੇਖਿਆ ਜਾਣਾ ਚਾਹੀਦਾ, ਇਹਨਾਂ ਦੀ ਕਦਰ ਕਰਨੀ ਚਾਹੀਦੀ ਹੈ। ਇਹ ਪ੍ਰਣਾਲੀਆਂ ਮਨੁੱਖ ਦੀ ਉਪਯੋਗਤਾ ਲਈ ਨਹੀਂ ਬਣੀਆਂ ਹੋਈਆਂ, ਜਾਂ ਇਹਨਾਂ ਪ੍ਰਣਾਲੀਆਂ ਨੂੰ ਸਿਰਫ ਮਨੁੱਖ ਦੀ ਉਪਯੋਗਤਾ ਦਾ ਸਾਧਨ ਹੀ ਨਹੀਂ ਸਮਝ ਲੈਣਾ ਚਾਹੀਦਾ। ਇਹ ਪ੍ਰਣਾਲੀਆਂ ਦੇ ਕੁਝ ਨੈਤਿਕ ਅਧਿਕਾਰ ਹੋਣੇ ਚਾਹੀਦੇ ਆ। ਇਹਨਾਂ ਪ੍ਰਣਾਲੀਆਂ ਲਈ ਕੁਝ ਕਾਨੂੰਨੀ ਅਧਿਕਾਰ ਹੋਣੇ ਜ਼ਰੂਰੀ ਨੇ। ਇਹ ਵਿਚਾਰ, ਇਹ ਸਿਧਾਂਤ ਉਸ ਦਾ ਇੱਕ ਮੂਵਮੈਂਟ ਬਣਿਆ। ਇਹ ਸਿਧਾਂਤ ਉਹਨੇ ਲਗਭਗ 20ਵੀਂ ਸਦੀ ਦੇ ਅਖੀਰ ਦੇ ਵਿੱਚ ਦਿੱਤਾ ਆ। ਸੋ ਅਸੀਂ ਗੈਸ ਕਰ ਸਕਦੇ ਹਾਂ ਕਿ ਗੁਰੂ ਸਾਹਿਬ ਨੇ ਇਹ ਸਿਧਾਂਤ ਸਾਨੂੰ 15ਵੀਂ ਸਦੀ ਦੇ ਵਿੱਚ ਦੇ ਦਿੱਤਾ ਆ, ਪਰ ਅਸੀਂ ਇਸ ਸਿਧਾਂਤ ਨੂੰ ਗੁਰਬਾਣੀ ਦੇ ਵਿੱਚੋਂ ਐਕਸਟ੍ਰੈਕਟ ਨਹੀਂ ਕਰ ਸਕੇ, ਕੱਢ ਨਹੀਂ ਸਕੇ, ਅਸੀਂ ਇਹਨੂੰ ਸਮਝ ਨਹੀਂ ਸਕੇ। ਸੋ ਅੱਜ ਅਸੀਂ ਇਸ ਦੇ ਬਾਰੇ ਵਿੱਚ ਅੱਗੇ ਗੱਲ ਕਰਾਂਗੇ। ਗੁਰੂ ਸਾਹਿਬ ਦੇ ਅਨੁਸਾਰ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਜੀਵਨ ਦਾ ਜੋ ਬਾਹਰੀ ਰੂਪ ਹੈ, ਜੋ ਵਿਅਕਤੀ ਦੇ ਦੂਸਰੀਆਂ ਪ੍ਰਣਾਲੀਆਂ ਨਾਲ ਸੰਬੰਧ ਹੈ, ਉਹ ਉਸ ਦੀ ਅਧਿਆਤਮਕ ਉੱਨਤੀ ਦਾ ਕਾਰਨ ਬਣਦੇ ਨੇ ਜੇ ਉਸ ਦੇ ਸੰਬੰਧ ਠੀਕ ਨੇ। ਅਤੇ ਇਸੇ ਤਰ੍ਹਾਂ ਜੇ ਵਿਅਕਤੀ ਅਧਿਆਤਮਕ ਤੌਰ ਦੇ ਉੱਤੇ ਉੱਨਤ ਹੈ ਤਾਂ ਫਿਰ ਉਹ ਬਾਕੀ ਦੀਆਂ ਪ੍ਰਣਾਲੀਆਂ ਨੂੰ ਪ੍ਰਭਾਵਿਤ ਕਰਦਾ ਹੈ। ਇੱਥੇ ਅਸੀਂ ਇੱਕ ਗੱਲ ਹੋਰ ਕਰ ਲਈਏ। ਜਦੋਂ ਅਰਨੈਸ ਕਹਿੰਦਾ ਆ ਕਿ ਸਾਰੀਆਂ ਪ੍ਰਣਾਲੀਆਂ ਦੇ ਕੁਝ ਨੈਤਿਕ ਅਧਿਕਾਰ ਹੋਣੇ ਚਾਹੀਦੇ ਨੇ ਜਾਂ ਕਾਨੂੰਨੀ ਅਧਿਕਾਰ ਹੋਣੇ ਚਾਹੀਦੇ ਨੇ, ਗੁਰੂ ਸਾਹਿਬ ਇਹਦੇ ਬਾਰੇ ਵਿੱਚ ਗੱਲ ਕਰ ਚੁੱਕੇ ਨੇ ਕਿ ਇਹ ਜਿਹੜੀਆਂ ਪ੍ਰਣਾਲੀਆਂ ਨੇ ਇਹਨਾਂ ਦੇ ਇਕੱਲੇ ਨੈਤਿਕ ਅਧਿਕਾਰ ਨਹੀਂ ਹੈ, ਬਲਕਿ ਮਨੁੱਖ ਨੂੰ ਇਸ ਧਰਤੀ ਦੇ ਉੱਤੇ ਇਹਨਾਂ ਪ੍ਰਣਾਲੀਆਂ ਦੇ ਪ੍ਰਤੀ ਨੈਤਿਕ ਫਰਜ਼ ਪੂਰੇ ਕਰਨੇ ਪੈਣਗੇ। ਸੋ ਉਹ
ਧਰਤੀ ਦੇ ਉੱਤੇ ਮਨੁੱਖ ਧਰਤੀ ਦੇ ਉੱਤੇ ਇਹਨਾਂ ਪ੍ਰਣਾਲੀਆਂ ਦਾ ਸਰਪ੍ਰਸਤ ਹੈ। ਉਸ ਦੀਆਂ ਕੁਝ ਨੈਤਿਕ ਜ਼ਿੰਮੇਵਾਰੀਆਂ ਬਣਦੀਆਂ ਨੇ ਇਹਨਾਂ ਪ੍ਰਣਾਲੀਆਂ ਦੇ ਪ੍ਰਤੀ। ਉਹ ਰਾਜਾ ਹੈ, ਉਸਨੇ ਰਾਜੇ ਦੀ ਤਰ੍ਹਾਂ ਇਹਨਾਂ ਪ੍ਰਣਾਲੀਆਂ ਲਈ ਕੰਮ ਕਰਨਾ ਹੈ। ਪਰ ਅਗਰ ਫਿਰ ਵੀ ਮਨੁੱਖ ਜਾਤੀ ਇਹਨਾਂ ਪ੍ਰਣਾਲੀਆਂ ਲਈ ਕੋਈ ਕੰਮ ਨਹੀਂ ਕਰਦੀ, ਸਹੀ ਕੰਮ ਨਹੀਂ ਕਰਦੀ, ਤਾਂ ਪਰਮਾਤਮਾ ਇਹਨਾਂ ਪ੍ਰਜਾਤੀਆਂ ਨਾਲ ਨਿਆਂ ਕਰਨ ਲਈ ਸਾਰਾ ਇਹ ਨਿਆਂ ਦਾ ਸਿਸਟਮ ਆਪਣੇ ਹੱਥ ਵਿੱਚ ਲੈ ਲਏਗਾ। ਸੋ ਇਸ ਹਾਲਤ ਦੇ ਵਿੱਚ ਮਨੁੱਖ ਨੂੰ ਬੇਅੰਤ ਘਾਟਾ ਉਠਾਉਣਾ ਪੈ ਸਕਦਾ ਹੈ। ਇਹ ਸਾਰੀ ਗੱਲ ਮੈਂ ਪਿਛਲੇ ਐਪੀਸੋਡਸ ਦੇ ਵਿੱਚ ਕਰ ਚੁੱਕੀ ਹਾਂ ਅਤੇ ਇਹਦਾ ਲਿੰਕ ਮੈਂ ਦੇ ਦੇਵਾਂਗੀ, ਤੁਸੀਂ ਉਸ ਨੂੰ ਦੇਖ ਸਕਦੇ ਹੋ। ਅੱਜ ਅਸੀਂ ਜਿਹੜਾ ਭਾਗ 2 ਦੇ ਵਿੱਚ ਗੁਰੂ ਅਮਰਦਾਸ ਜੀ ਦਾ ਸ਼ਬਦ ਛੋਹਿਆ ਸੀ, ਉਹ ਅਸੀਂ ਦੇਖਣ ਦੀ ਕੋਸ਼ਿਸ਼ ਕਰਾਂਗੇ ਕਿ ਉਸ ਦੇ ਵਿੱਚ ਇਹ ਜਿਹੜਾ ਡੀਪ ਇਕੋਲੋਜੀ ਦਾ ਸਿਸਟਮ ਕਿਸ ਤਰ੍ਹਾਂ ਨਾਲ ਵਰਕ ਕਰਦਾ ਹੈ, ਕਿਵੇਂ ਪ੍ਰਣਾਲੀਆਂ ਨਾਲ ਸੰਬੰਧ ਹੈ। ਅਸੀਂ ਗੱਲ ਲਗਭਗ ਕਰ ਚੁੱਕੇ ਹਾਂ। ਇਹ ਸੰਬੰਧ ਕਿਵੇਂ ਚੱਲਦਾ, ਇਹ ਸਿਸਟਮ ਕਿਵੇਂ ਚੱਲਦਾ, ਇਸ ਸ਼ਬਦ ਦੇ ਵਿੱਚ ਅਸੀਂ ਕਰਾਂਗੇ। ਗੁਰੂ ਅਮਰਦਾਸ ਜੀ ਦਾ ਸ਼ਬਦ ਹੈ, ਬਨਸਪਤੀ ਮੌਲੀ ਚੜ੍ਹਿਆ ਬਸੰਤ, ਇਹ ਮਨ ਮੌਲਿਆ ਸਤਿਗੁਰ ਸੰਗ। ਬਨਸਪਤੀ ਮੌਲ ਗਈ ਹੈ, ਬਨਸਪਤੀ ਪ੍ਰਫੁੱਲਤ ਹੋ ਗਈ ਹੈ ਅਤੇ ਮੇਰਾ ਮਨ ਵੀ ਗੁਰੂ ਦੇ ਸੰਗ ਕਰਕੇ ਖੁਸ਼ਹਾਲ ਹੋ ਰਿਹਾ ਹੈ। ਬਨਸਪਤੀ ਮੌਲੀ ਚੜ੍ਹਿਆ ਬਸੰਤ, ਬਸੰਤ ਦੀ ਗੱਲ ਕਰਦੇ ਆ। ਬਸੰਤ ਦਾ ਮਤਲਬ ਕਿ ਅਨੁਕੂਲ ਰੁੱਤ ਆ ਗਈ ਹੈ। ਬਨਸਪਤੀ ਦੇ ਮੌਲਣ ਲਈ, ਖੁਸ਼ਹਾਲ ਹੋਣ ਲਈ ਬਸੰਤ ਰੁੱਤ ਅਨੁਕੂਲ ਰੁੱਤ ਹੁੰਦੀ ਹੈ। ਸੋ ਮੇਰਾ ਮਨ ਵੀ ਗੁਰੂ ਦਾ ਸੰਗ ਪ੍ਰਾਪਤ ਕਰਕੇ ਖੁਸ਼ਹਾਲ ਹੋ ਰਿਹਾ ਹੈ। ਕਹਿਣ ਦਾ ਭਾਵ ਹੈ ਕਿ ਮੇਰੇ ਮਨ ਦੇ ਵੀ ਖੁਸ਼ਹਾਲ ਹੋਣ ਦੀ ਅਨੁਕੂਲ ਰੁੱਤ ਆ ਗਈ ਹੈ। ਕਿਉਂਕਿ ਗੁਰੂ ਦਾ ਅਰਥ ਹੈ ਜਿਹੜਾ ਹਨੇਰਾ ਨਿਗਲ ਲੈਂਦਾ ਆ, ਜਿਹੜਾ ਗਿਆਨ ਦਾ ਚਾਨਣ ਦਿੰਦਾ ਆ। ਸੋ ਗੁਰੂ ਜਿਹੜਾ ਹੈ ਉਸ ਨੂੰ ਇਲਹਾਮ ਹੈ। ਸੋ ਉਹ ਆਪਣੇ ਸਾਧਕ ਨੂੰ ਉਸ ਇਲਹਾਮ ਦਾ ਪ੍ਰਗਟਾਵਾ ਕਰਦਾ ਹੈ। ਇਲਹਾਮ ਕੀ ਹੈ? ਸੱਤ ਦੇ ਪ੍ਰਤੀ ਜੋ ਸਹੀ ਜਾਣਕਾਰੀ ਹੈ, ਉਹ ਇਲਹਾਮ ਹੈ ਕਿ ਇਸ ਬ੍ਰਹਿਮੰਡ ਦਾ ਅਸਲ ਸੱਚ ਕੀ ਹੈ, ਅਲਟੀਮੇਟ ਰਿਐਲਿਟੀ ਕੀ ਹੈ, ਮਨੁੱਖ ਦੇ ਇਸ ਬ੍ਰਹਿਮੰਡ ਨਾਲ ਕੀ ਸੰਬੰਧ ਨੇ, ਮਨੁੱਖ ਦੇ ਇਹਨਾਂ ਪ੍ਰਜਾਤੀਆਂ ਨਾਲ ਕੀ ਸੰਬੰਧ ਨੇ, ਮਨੁੱਖ ਦੇ ਬਨਸਪਤੀ ਨਾਲ ਕੀ ਸੰਬੰਧ ਨੇ, ਕਿਉਂਕਿ ਅਸੀਂ ਬਨਸਪਤੀ ਦੀ ਗੱਲ ਕਰ ਰਹੇ ਹਾਂ। ਸੋ ਗੁਰੂ ਜਿਹੜਾ ਹੈ ਉਹ ਸਾਧਕ ਨੂੰ ਇਹ ਸਾਰੀ ਜਾਣਕਾਰੀ ਸਾਖੀ ਦੇ ਰੂਪ ਵਿੱਚ ਦਿੰਦਾ ਹੈ। ਸੋ ਇੱਥੇ ਇੱਕ ਹੋਰ ਗੱਲ ਕਰਨੀ ਬਹੁਤ ਜ਼ਰੂਰੀ ਹੈ ਕਿ ਗਿਆਨ ਦੇ 4 ਸਾਧਨ ਸਮਝੇ ਜਾਂਦੇ ਨੇ। ਇੱਕ ਇਲਹਾਮ ਹੈ, ਜਿਹਨੂੰ ਇੰਟਿਊਸ਼ਨ ਵੀ ਕਹਿ ਦਿੰਦੇ ਨੇ। ਦੂਸਰਾ ਟੈਸਟੀਮਨੀ ਹੈ। ਸੋ ਜਿਹੜਾ ਡਾਇਰੈਕਟ ਗਿਆਨ ਹੈ ਉਸ ਨੂੰ ਇਲਹਾਮ ਜਾਂ ਇੰਟਿਊਸ਼ਨ ਕਹਿੰਦੇ ਨੇ। ਅਤੇ ਇਸ ਗਿਆਨ ਨੂੰ ਜਿਹੜਾ ਸੈਕਿੰਡ ਪਰਸਨ ਤੱਕ ਪਹੁੰਚਾਉਣ ਦਾ ਸਿਸਟਮ ਹੈ, ਬੋਲ ਕੇ ਜਾਂ ਲਿਖ ਕੇ, ਤਾਂ ਉਸ ਨੂੰ ਅਸੀਂ ਗਵਾਹੀ ਜਾਂ ਟੈਸਟੀਮਨੀ ਕਹਿੰਦੇ ਹਾਂ। ਸੋ ਗੁਰੂ ਨੇ ਇਲਹਾਮ ਨੂੰ ਗੁਰਬਾਣੀ ਦੇ ਰੂਪ ਦੇ ਵਿੱਚ ਸਾਧਕ ਨੂੰ ਦੇ ਦਿੱਤਾ। ਹੁਣ ਅੱਗੋਂ ਸਾਧਕ ਦਾ ਆਪਣਾ ਕੰਮ ਸ਼ੁਰੂ ਹੋ ਜਾਂਦਾ ਹੈ। ਤੁਮ ਸਾਚ ਧਿਆਵੋ ਮੁਗਧ ਮਨਾ। ਗੁਰੂ ਸਾਹਿਬ ਕਹਿੰਦੇ ਨੇ, ਹੇ ਮੂਰਖ ਮਨ। ਇੱਥੇ ਮੁਗਧ ਦੇ ਵੀ 2 ਅਰਥ ਨੇ, ਮੂਰਖ ਅਤੇ ਸੁੰਦਰ ਅਤੇ ਪਿਆਰਾ। ਗੁਰੂ ਸਾਹਿਬ ਕਹਿੰਦੇ ਨੇ ਕਿ ਹੇ ਮੇਰੇ ਮਨ, ਤੂੰ ਪ੍ਰਵਿਰਤੀਆਂ ਦੇ ਵਿੱਚ ਪੈ ਕੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀਆਂ ਪ੍ਰਵਿਰਤੀਆਂ ਦੇ ਵਿੱਚ ਪੈ ਕੇ ਮੂਰਖ ਨਾ ਬਣ, ਬਲਕਿ ਸੱਚੇ ਨੂੰ ਧਿਆ ਕੇ ਆਪਣੇ ਪਿਆਰੇ ਸਰੂਪ ਦੇ ਵਿੱਚ ਸਥਿਤ ਹੋ ਜਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸੋ ਉਸ ਰੂਪ ਦੇ ਵਿੱਚ ਸਥਿਤ ਹੋ ਜਾ। ਹੁਣ ਅੱਗੇ ਗੱਲ ਇੱਕ ਹੋਰ ਆਉਂਦੀ ਹੈ ਕਿ ਧਿਆਉਣਾ ਕੀ ਹੈ? ਧਿਆਉਣਾ ਹੈ ਚਿੰਤਨ ਕਰਨਾ। ਚਿੰਤਨ ਦੇ ਲਈ ਜਿਹੜੀਆਂ ਹੈ ਉਹ ਦੂਸਰੀਆਂ 2 ਪ੍ਰਣਾਲੀਆਂ ਜ਼ਿਆਦਾ ਕੰਮ ਆਉਂਦੀਆਂ। ਇੱਕ ਸੈਂਸ ਐਕਸਪੀਰੀਅੰਸ ਅਤੇ ਦੂਸਰਾ ਜਿਹੜਾ ਹੈ ਬੁੱਧੀ। ਸੋ ਸੈਂਸ ਐਕਸਪੀਰੀਅੰਸ ਅਤੇ ਬੁੱਧੀ ਜਿਹੜੀ ਹੈ ਉਹ ਵਿਅਕਤੀ ਜਿਹੜਾ ਇਲਹਾਮ ਦਾ ਗਿਆਨ ਹੈ ਉਹਦੇ ਅਨੁਸਾਰ ਹੀ ਉਹਦਾ ਵਿਵੇਚਨ ਕਰ ਸਕਦਾ। ਜੇ ਤਾਂ ਸਾਧਕ ਗੁਰੂ ਦੇ ਲੈਵਲ ਦਾ ਹੋਵੇ ਤਾਂ ਗੁਰੂ ਦਾ ਇਲਹਾਮ ਉਸ ਨੂੰ ਸਿੱਧੇ ਰੂਪ ਦੇ ਵਿੱਚ ਸਮਝ ਆ ਜਾਏ। ਪਰ ਕਿਉਂਕਿ ਸਾਧਕ ਦਾ ਹਲੇ ਲੈਵਲ ਬਹੁਤ ਥੱਲੇ ਹੁੰਦਾ ਆ, ਸੋ ਉਸ ਨੂੰ ਇਲਹਾਮ ਨੂੰ ਸਮਝਣ ਲਈ ਬੁੱਧੀ ਅਤੇ ਸੈਂਸ ਐਕਸਪੀਰੀਅੰਸ ਦੀ ਹੀ ਜ਼ਰੂਰਤ ਪੈਂਦੀ ਆ।
ਇਹਦੇ ਚਿੰਤਨ ਦੇ 3 ਸਟੈਪਸ ਨੇ। ਸੁਣਿਆ, ਮੰਨਿਆ, ਮਨ ਕੀਤਾ ਭਾਉ। ਸੁਣਨਾ, ਜੋ ਗੁਰੂ ਤੋਂ ਸਾਖੀ ਰੂਪ ਦੇ ਵਿੱਚ ਗਿਆਨ ਲਿਆ, ਗੁਰਬਾਣੀ ਦੇ ਰੂਪ ਦੇ ਵਿੱਚ ਗਿਆਨ ਲਿਆ। ਮੰਨਣਾ, ਮਨਨ ਕਰਨਾ, ਵਿਚਾਰ ਕਰਨਾ, ਚਿੰਤਨ ਕਰਨਾ, ਉਸ ਨੂੰ ਬੁੱਧੀ ਦੇ ਆਧਾਰ 'ਤੇ ਸਮਝਣ ਦੀ ਕੋਸ਼ਿਸ਼ ਕਰਨਾ, ਉਸ ਨੂੰ ਆਪਣੇ ਸੈਂਸ ਐਕਸਪੀਰੀਅੰਸ ਦੇ ਨਾਲ, ਆਪਣੀ ਜ਼ਿੰਦਗੀ ਦੇ ਐਕਸਪੀਰੀਅੰਸ ਦੇ ਨਾਲ ਬੁੱਧੀ ਦੇ ਆਧਾਰ 'ਤੇ ਸਮਝਣ ਦੀ ਕੋਸ਼ਿਸ਼ ਕਰਨਾ, ਅਤੇ ਫਿਰ ਉਸ ਨੂੰ ਮੰਨ ਲੈਣਾ। ਮਨ ਕੀਤਾ ਭਾਉ, ਅਤੇ ਫਿਰ ਉਸ ਦੇ ਨਾਲ ਪਿਆਰ ਪੈ ਜਾਂਦਾ ਹੈ। ਹੁਣ ਇਹ ਜਿਹੜਾ ਪ੍ਰੋਸੈਸ ਹੈ ਦੇਖਣ ਨੂੰ ਬੜਾ ਸਿੱਧਾ ਲੱਗਦਾ ਆ, ਕਿਉਂਕਿ ਬੁੱਧੀ ਮਨਨ ਕਰਨ ਦੇ ਬਾਅਦ ਵੀ ਇਲਹਾਮ ਦੇ ਲੈਵਲ ਦੀ ਅਜੇ ਨਹੀਂ ਹੁੰਦੀ। ਸੋ ਬੁੱਧੀ ਨੂੰ ਸਮਝਣ ਦੇ ਵਿੱਚ ਕੁਝ ਪ੍ਰੋਬਲਮਸ ਆਉਂਦੀਆਂ ਨੇ। ਜਦੋਂ ਉਹਨੇ ਪ੍ਰੈਕਟੀਕਲ ਰੂਪ ਦੇ ਵਿੱਚ ਉਸ ਇਲਹਾਮ ਨੂੰ ਆਪਣੀ ਜ਼ਿੰਦਗੀ ਦੇ ਉੱਤੇ ਲਾਗੂ ਕਰਨਾ ਆ, ਤਾਂ ਫਿਰ ਉਹ ਕਈ ਵਾਰ ਸੈੱਟ ਨਹੀਂ ਆਉਂਦਾ। ਕਾਰਨ ਇਲਹਾਮ ਦੀ ਪ੍ਰੋਬਲਮ ਨਹੀਂ ਹੈ, ਪ੍ਰੋਬਲਮ ਹੈਗੀ ਹੈ ਕਿ ਮਨੁੱਖ ਦੀ ਬੁੱਧੀ ਉਸ ਨੂੰ ਸਮਝ ਨਹੀਂ ਸਕੀ। ਸੋ ਫਿਰ ਉਸ ਨੂੰ ਦੁਬਾਰਾ ਤੋਂ ਚਿੰਤਨ ਕਰਨਾ ਪੈਂਦਾ ਆ। ਫਿਰ ਉਸ ਨੂੰ ਸੇਵਾ ਦੇ ਰੂਪ ਦੇ ਵਿੱਚ ਉਸ ਚਿੰਤਨ ਨੂੰ, ਜੋ ਪਰਮਾਤਮਾ ਨੇ ਉਸ ਨੂੰ ਬਾਕੀ ਜਾਤੀਆਂ ਦੇ ਪ੍ਰਤੀ ਇਹ ਗੱਲ ਕਹੀ ਹੈ ਕਿ ਤੂੰ ਸਰਬੱਤ ਦਾ ਭਲਾ ਕਰਦੇ ਹੋਏ ਇਸ ਸੱਚ ਨੂੰ ਇਸ ਬ੍ਰਹਿਮੰਡ ਦੇ ਵਿੱਚ ਅਨੁਭਵ ਕਰਨਾ ਆ। ਇਹ ਗੱਲ ਨੂੰ ਜਦੋਂ ਪ੍ਰੈਕਟੀਕਲ ਰੂਪ ਦੇ ਵਿੱਚ ਲਾਗੂ ਕਰਦਾ ਆ, ਫਿਰ ਬਾਰ-ਬਾਰ ਚਿੰਤਨ ਕਰਨਾ ਪੈਂਦਾ, ਬਾਰ-ਬਾਰ ਉਸ ਨੂੰ ਸੇਵਾ ਦਾ ਰੂਪ ਦੇਣਾ ਪੈਂਦਾ ਆ, ਜਦ ਤੱਕ ਕਿ ਉਹਦੇ ਵਿੱਚ ਪਰਫੈਕਸ਼ਨ ਨਹੀਂ ਆਉਂਦੀ। ਸੋ ਗੁਰੂ ਸਾਹਿਬ ਕਹਿੰਦੇ ਆ ਕਿ ਤੁਮ ਸਾਚ ਧਿਆਵੋ ਮੁਕਤ ਮਨਾ, ਤਾਂ ਸੁਖ ਪਾਵੋ ਮੇਰੇ ਮਨਾ। ਜੇ ਤੂੰ ਇਸ ਤਰ੍ਹਾਂ ਨਾਲ ਚਿੰਤਨ ਕਰੇ, ਜਦੋਂ ਇਸ ਚਿੰਤਨ ਨੂੰ ਪ੍ਰੈਕਟੀਕਲ ਰੂਪ ਦੇ ਵਿੱਚ ਲਾਗੂ ਕਰੇ, ਸਰਬੱਤ ਦਾ ਭਲਾ ਕਰਕੇ ਸੱਚ ਨੂੰ ਅਨੁਭਵ ਕਰਨ ਦੀ ਕੋਸ਼ਿਸ਼ ਕਰੇਗਾ, ਤਾਂ ਸਰਬੱਤ ਦਾ ਭਲਾ ਕਰਨ ਨਾਲ ਤੈਨੂੰ ਸੁੱਖ ਪ੍ਰਾਪਤ ਹੋਏਗਾ। ਇਹ ਕਰਮ ਸਿਧਾਂਤ ਹੈ ਕਿ ਚੰਗੇ ਕਰਮ ਦਾ ਚੰਗਾ ਫਲ ਹੈ, ਚੰਗੇ ਕਰਮ ਦਾ ਸੁੱਖ ਪ੍ਰਾਪਤ ਹੋਣਾ। ਸਿੱਖ ਧਰਮ ਦੇ ਵਿੱਚ ਸੁੱਖ ਨੂੰ ਕੋਈ ਬਹੁਤ ਵੱਡੀ ਮਹੱਤਤਾ ਨਹੀਂ ਦਿੱਤੀ ਗਈ, ਕਿਉਂਕਿ ਸੁੱਖ ਤੋਂ ਬਾਅਦ ਦੁੱਖ ਆਉਣਾ ਆ। ਸੋ ਇਹ ਕੋਈ ਬਹੁਤ ਵੱਡੀ ਪ੍ਰਾਪਤੀ ਨਹੀਂ ਹੋਈ। ਇਤਮਨ ਮੌਲਿਆ ਭਇਆ ਆਨੰਦ। ਗੁਰੂ ਸਾਹਿਬ ਕਹਿੰਦੇ ਅਗਰ ਤੂੰ ਇਸ ਤਰ੍ਹਾਂ ਨਾਲ ਸੁੱਖ ਪ੍ਰਾਪਤ ਕਰੇਗਾ, ਅਗਰ ਤੂੰ ਸਰਬੱਤ ਦਾ ਭਲਾ ਕਰਦੇ ਹੋਏ ਸੁੱਖ ਪ੍ਰਾਪਤ ਕਰੇਗਾ, ਤੇ ਇਸ ਤਰ੍ਹਾਂ ਨਾਲ ਕਰਨ ਨਾਲ ਤੇਰਾ ਪਿਆਰ ਪੈ ਜਾਏਗਾ। ਸੁਣਿਆ, ਮੰਨਿਆ, ਮਨ ਕੀਤਾ ਭਾਉ। ਜਦੋਂ ਤੇਰਾ ਪਿਆਰ ਪੈ ਗਿਆ ਸਰਬੱਤ ਦਾ ਭਲਾ ਕਰਨ ਦਾ, ਤਾਂ ਫਿਰ ਤੂੰ ਹਮੇਸ਼ਾ ਇਸੇ ਤਰ੍ਹਾਂ ਹੀ ਕਰਦਾ ਰਹੇਗਾ। ਤਾਂ ਜੇ ਤੂੰ ਹਮੇਸ਼ਾ ਇਸ ਨੂੰ ਸਹਿਜ ਦੇ ਰੂਪ ਵਿੱਚ ਕਰਨ ਲੱਗ ਗਿਆ, ਤਾਂ ਇਹੀ ਜਿਹੜਾ ਸੁੱਖ ਹੈ ਤੇਰਾ ਆਨੰਦ ਦੇ ਰੂਪ ਦੇ ਵਿੱਚ ਤਬਦੀਲ ਹੋ ਜਾਏਗਾ। ਅੰਮ੍ਰਿਤ ਫਲ ਪਾਇਆ ਨਾਮ ਗੋਬਿੰਦ। ਅੰਮ੍ਰਿਤ ਹੁੰਦਾ ਅਮਰ ਕਰ ਦੇਣ ਵਾਲਾ, ਨਾਮ ਗੁਰੂ ਦਾ ਗੁਣ, ਗੋਬਿੰਦ ਸ੍ਰਿਸ਼ਟੀ ਦੀ ਪਾਲਣਾ ਕਰਨ ਵਾਲਾ ਗੁਣ। ਸੋ ਅਗਰ ਤੂੰ ਸਰਬੱਤ ਦਾ ਭਲਾ ਕਰੇਗਾ, ਤਾਂ ਫਿਰ ਤੂੰ ਇਸ ਦੇ ਨਾਲ ਪਰਮਾਤਮਾ ਦਾ, ਸ੍ਰਿਸ਼ਟੀ ਦਾ ਭਲਾ ਕਰਨ ਵਾਲਾ ਗੁਣ ਉਹ ਤੇਰੇ ਅੰਦਰ ਆ ਜਾਏਗਾ। ਇਹ ਗੁਣ ਅਮਰ ਕਰ ਦੇਣ ਵਾਲਾ ਹੈ, ਇਸ ਕਰਕੇ ਪਰਮਾਤਮਾ ਦਾ ਅਮਰ ਕਰ ਦੇਣ ਵਾਲਾ ਗੁਣ ਤੇਰੇ ਅੰਦਰ ਆ ਜਾਏਗਾ। ਇਸ ਤਰ੍ਹਾਂ ਨਾਲ ਤੂੰ ਸੱਚ ਨੂੰ ਅਨੁਭਵ ਕਰ ਜਾਏਗਾ, ਤੂੰ ਸੱਚ ਸਰੂਪ ਹੋ ਜਾਏਗਾ। ਇਕੋਲੋਜੀ ਦਾ ਜਿਹੜਾ ਸਿਧਾਂਤ ਹੈ ਅੱਜ ਦੇ ਲੈਕਚਰ ਦੇ ਨਾਲ ਖਤਮ ਹੋ ਰਿਹਾ।